ਅਲਬਰਟਾ ਸਰਕਾਰ ਦੇ ਸਾਬਕਾ ਮੰਤਰੀ ਅਤੇ ਮੌਜੂਦਾ MLA ਸਰਦਾਰ ਮਨਮੀਤ ਸਿੰਘ ਭੁੱਲਰ ਨੂੰ ਹਜ਼ਾਰਾਂ ਲੋਕਾਂ ਨੇ ਸੇਜਲ ਅੱਖਾਂ ਨਾਲ ਅੰਤਿਮ ਵਿਦਾਇਗੀ ਦਿੱਤੀ। ਕੈਲਗਰੀ ਦੇ ਮਸ਼ਹੂਰ ਜੁਬਲੀ ਆਡੀਟੋਰੀਅਮ ਵਿੱਚ ਸਰਕਾਰੀ ਸਨਮਾਨ ਤਹਿਤ ਹਜ਼ਾਰਾਂ ਲੋਕਾਂ ਨੇ ਸਰਦਾਰ ਮਨਮੀਤ ਸਿੰਘ ਭੁੱਲਰ ਦੇ ਅੰਤਿਮ ਦਰਸ਼ਨ ਕੀਤੇ। ਅੰਤਿਮ ਸੰਸਕਾਰ ਤੋਂ ਬਾਅਦ ਗੁਰਦੁਆਰਾ ਦਸ਼ਮੇਸ਼ ਕਲਚਰਲ ਸੈਂਟਰ ਵਿਖੇ ਅੰਤਿਮ ਅਰਦਾਸ ਹੋਈ, ਜਿਸ ਵਿੱਚ ਸੰਗਤਾਂ ਤੋਂ ਇਲਾਵਾ ਉੱਘੀਆਂ ਸ਼ਖਸੀਅਤਾਂ ਵੀ ਸ਼ਾਮਲ ਹੋਈਆਂ। ਰਾਮ ਨਾਮ ਪੁਰ ਮੈਂ ਗਇਓ, ਜਾ ਕੇ ਸਮ ਨਹੀਂ ਕੋਈ, ਜੇ ਸਿਮਰਤ ਸੰਕਟ ਮਿਟੈ, ਦਰਸ ਤੁਹਾਰ ਹੋਏ। ਰਾਮ ਨਾਮ ਪੁਰ ਮੈਂ ਗਇਓ, ਜਾ ਕੇ ਸਮ ਨਹੀਂ ਕੋਈ, ਜੇ ਸਿਮਰਤ ਸੰਕਟ ਮਿਟੈ, ਦਰਸ ਤੁਹਾਰ ਹੋਏ। ਸਰਦਾਰ ਗੁਰਿੰਦਰ ਸਿੰਘ, ਪਲੀਜ਼ ਕਮ ਟੂ ਦ ਸਟੇਜ ਟੂ ਅਡਰੈਸ ਦ ਕੰਗਰੀਗੇਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਜੁਆਇਨ ਟੂਡੇ ਟੂ ਸੀਕ ਦ ਬਲੈਸਿੰਗਸ ਆਫ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਐਂਡ ਪ੍ਰੇ ਦੈਟ ਦ ਡਿਪਾਰਟਡ ਸੋਲ ਆਫ ਮਨਮੀਤ ਸਿੰਘ ਭੁੱਲਰ ਮੇ ਰੈਸਟ ਇਨ ਪੀਸ। I've known Manmeet for a long time, but started taking keen interest ever since he embarked upon his political career. Not only me, but all of us acknowledge that he was naturally inclined to serve the needs of people from different walks of life, of all ages, and above all, irrespective of color, creed, and faith. Serving as a minister in the provincial government, Manmeet qualified to bring a measure of transparency in the system of governance. Particularly, he identified himself with those children who are and were a victim of abuse and were determined to alleviate their sufferings. Not only in Canada, but Manmeet was equally aware of the pains of others in the world, particularly Hindu and Sikh families in Afghanistan. Everyone who came in contact with Manmeet considered Manmeet to be his or her friend, guide, and mentor. Manmeet was a brave soldier who tirelessly fought for justice, peace, and harmony. Clear in his thoughts and perception, he led by his personal example and made a positive impact on anyone that came near him. Today, my thoughts go out to the respected parents, brother, sister, and relatives. I can imagine their agony in this difficult hour of their lives. All members of the Gurdwara's committee, join me to express our heartfelt condolences to the family and sincerely pray that God grants them strength to bear this irreparable loss with the courage and fortitude. The best tribute that we as a community can offer today is to carry on all the good work that Manmeet was doing to bring about a positive change in the lives of others and stand united as a community to fight the evils not only within our society but the world at large. On behalf of all members of the Executive Committee, I sincerely thank all the Sikh Sangat of Calgary for coming together to express our solidarity with the family and pray that all of us get inspiration from Gurbani to overcome our difficulties. Waheguru Ji Ka Khalsa, Waheguru Ji Ki Fateh. Sardar Manmeet Singh Ji Bhullar,
ਜੋ ਆਪਣੀ ਦੁਨਿਆਵੀ ਯਾਤਰਾ ਸਮਾਪਤ ਕਰ ਚੁੱਕੇ ਹਨ ਉਹਨਾਂ ਦੀਆਂ ਯਾਦਾਂ ਸਾਨੂੰ ਸਾਰਿਆਂ ਨੂੰ ਟੁੰਬਦੀਆਂ ਨੇ ਔਰ ਹਮੇਸ਼ਾ ਟੁੰਬਦੀਆਂ ਰਹਿਣਗੀਆਂ। ਮੈਂ ਕੁਝ ਕੁ ਸਮੇਂ ਤੋਂ ਭਾਜੀ ਔਰ ਉਹਨਾਂ ਦੇ ਪਰਿਵਾਰ ਨਾਲ ਵਿਚਰਦਾ ਰਿਹਾ ਹਾਂ। ਭਾਜੀ ਔਰ ਮੈਂ ਸੀਨੀਅਰ ਸੁਸਾਇਟੀ ਦੇ ਇੱਕ ਪ੍ਰੋਗਰਾਮ ਵਿੱਚ ਪਹਿਲੀ ਵਾਰ ਮਿਲੇ ਜੋ ਕਿ ਪ੍ਰੋਵਿੰਸ਼ੀਅਲ ਚੋਣਾਂ ਦੇ ਆਸ ਪਾਸ ਸੀ। ਉਹਨਾਂ ਨੇ ਮੈਨੂੰ ਆਪਣੇ ਕੰਪੇਨਿੰਗ ਟੀਮ ਵਿੱਚ ਆਉਣ ਦਾ ਮੌਕਾ ਬਖਸ਼ਿਆ। ਉਸ ਦਿਨ ਤੋਂ ਬਾਅਦ ਸਾਡਾ ਸਫ਼ਰ ਸ਼ੁਰੂ ਹੋਇਆ। ਬੜੀ ਮਿਹਨਤ ਅਤੇ ਮੁਸ਼ੱਕਤ ਤੋਂ ਬਾਅਦ ਭਾਜੀ ਨੇ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ। ਉਸ ਜਿੱਤ ਦੇ ਉਪਰੰਤ ਉਹਨਾਂ ਨੇ ਮੈਨੂੰ ਆਪਣੇ ਨਾਲ ਵਿਧਾਨ ਸਭਾ ਵਿੱਚ ਆਪਣੇ ਸਹੁੰ ਚੁੱਕ ਸਮਾਗਮ ਵਿੱਚ ਸ਼ਾਮਲ ਹੋਣ ਲਈ ਨਾਲ ਲੈ ਕੇ ਗਏ। ਇਹ ਮੇਰੇ ਲਈ ਬਹੁਤ ਵੱਡਾ ਮਾਣ ਸੀ। ਮੈਨੂੰ ਉਹਨਾਂ ਦੇ ਆਫਿਸ ਵਿੱਚ ਕੰਮ ਕਰਨ ਦੇ ਨਾਲ ਕਈ ਫੰਕਸ਼ਨਸ, ਸਮਾਰੋਹ, ਮੀਟਿੰਗਸ ਵਿੱਚ ਜਾਣ ਦੇ ਮੌਕੇ ਮਿਲੇ। ਮੈਨੂੰ ਉਹਨਾਂ ਤੋਂ ਬਹੁਤ ਕੁਛ ਸਿੱਖਣ ਨੂੰ ਮਿਲਿਆ। ਉਹ ਮੇਰੇ ਆਦਰਸ਼ ਗੁਰੂ ਅਤੇ ਪ੍ਰੇਰਨਾ ਸਰੋਤ ਵਿਅਕਤੀ ਸਨ। ਮੇਰੀ ਰਾਜਨੀਤੀ ਵਿੱਚ ਚੇਤਨਤਾ ਦੀ ਉਪਜ ਉਹਨਾਂ ਦੀ ਇੱਕ ਸੋਚ ਸੀ। ਉਹ ਕਹਿੰਦੇ ਸਨ ਕਿ ਮੈਂ ਤੈਨੂੰ ਇਸ ਖੇਤਰ ਵਿੱਚ ਅੱਗੇ ਲੈ ਕੇ ਜਾਣਾ ਚਾਹੁੰਦਾ ਹਾਂ। ਖੈਰ, ਜੇ ਆਪਾਂ ਭਾਜੀ 'ਤੇ ਇੱਕ ਝਾਕ ਮਾਰੀਏ ਤਾਂ ਭਾਜੀ ਇੱਕ ਸੱਚੇ, ਨੇਕ ਅਤੇ ਲੋਕ ਸੇਵਾ ਦਾ ਜਜ਼ਬਾ ਰੱਖਣ ਵਾਲੇ ਹਿਊਮੈਨੀਟੇਰੀਅਨ ਸਿੱਖ ਵਿਅਕਤੀ ਸਨ ਜੋ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਤਿੰਨ ਅਸੂਲਾਂ 'ਤੇ ਦ੍ਰਿੜ ਸਨ। ਸਿੱਖ ਕੌਮ ਲਈ ਉਹ ਆਪ ਇੱਕ ਸੋਚ ਸਨ। ਸਾਡੇ ਭਾਜੀ ਇੱਕ ਵੱਡੇ ਸ਼ਖਸੀਅਤ, ਸੂਝਵਾਨ ਸਿਆਸਤਦਾਨ ਵਿਅਕਤੀ ਸਨ ਜੋ ਸਾਰੀਆਂ ਕਮਿਊਨਿਟੀਜ਼ ਵਿੱਚ ਬਹੁਤ ਹਰਮਨ ਪਿਆਰੇ ਸਨ। ਖਾਸ ਤੌਰ 'ਤੇ ਉਹਨਾਂ ਦਾ ਬੱਚਿਆਂ ਅਤੇ ਬਜ਼ੁਰਗਾਂ ਨਾਲ ਬੜੀ ਗੂੜੀ ਸਾਂਝ ਸੀ। ਉਹਨਾਂ ਨੇ ਹਮੇਸ਼ਾ ਹੀ ਸਿੱਖੀ ਲਈ, ਕੌਮ ਅਤੇ ਸਮਾਜ ਲਈ ਅਨੇਕਾਂ ਵਡਮੁੱਲੇ ਕੰਮ ਕੀਤੇ ਹਨ ਜਿਹੜੇ ਕਿ ਨਾ ਭੁੱਲਣ ਯੋਗ ਹਨ। ਉਹਨਾਂ ਨੂੰ ਉਹਨਾਂ ਦੇ ਕੀਤੇ ਹੋਏ ਸਮਾਜ ਪ੍ਰਤੀ ਕਾਰਜਾਂ ਲਈ ਹਮੇਸ਼ਾ ਯਾਦ ਕੀਤਾ ਜਾਇਆ ਕਰੇਗਾ। ਆਓ ਮਿਲੋ ਸਹੇਲੀ ਹੋ, ਸਚੜਾ ਨਾਮ ਲਏ ਹਾਂ, ਰੋਵਹਿ ਤਨ ਕਾ ਬਿਰਹਾ, ਆਪਣਾ ਸਾਹਿਬ ਸੰਭਾਲੇ ਹਾਂ, ਸਾਹਿਬ ਸੰਭਾਲੈ ਪੰਥ ਨਿਹਾਲੈ, ਅਸਾਂ ਭੇ ਉੱਥੇ ਜਾਣਾ, ਜਿਸ ਕਾ ਕੀਆ ਤਿੰਨ ਹੀ ਲੀਆ, ਹੋਵਾ ਤਿਸੈ ਕਾ ਭਾਣਾ, ਜੋ ਤਿੰਨ ਕਰ ਪਾਇਆ ਸੋ ਆਗੈ ਆਇਆ, ਅਸੀਂ ਕੇ ਹੁਕਮ ਕਰੇ ਹਾਂ। ਆਵੋ ਮੇਰੋ ਸਹੇਲੀਓ, ਸੱਚੜਾ ਨਾਮ ਲਹੇ ਹਾਂ। ਸੋ ਅਸੀਂ ਸਾਰਿਆਂ ਨੇ ਇੱਕ ਮਨ ਇੱਕ ਚਿੱਤ ਹੋ ਕਰਕੇ ਵੀਰ ਦੀ ਵਿਛੜੀ ਹੋਈ ਆਤਮਾ ਵਾਸਤੇ ਅਸੀਂ ਸਾਰਿਆਂ ਨੇ ਇਕਾਗਰ ਹੋ ਕਰਕੇ ਸੰਗਤੀ ਰੂਪ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅੱਜ ਜੋਦੜੀਆਂ ਕਰਨੀਆਂ ਹਨ। ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ, ਰਹਿਮਤ ਕਰੋ, ਬਖਸ਼ਿਸ਼ ਕਰੋ ਉਸ ਵਿਛੜੀ ਹੋਈ ਆਤਮਾ ਨੂੰ, ਸਾਡੇ ਵੀਰ ਦੀ ਵਿਛੜੀ ਹੋਈ ਆਤਮਾ ਨੂੰ ਸੱਚੇ ਪਾਤਸ਼ਾਹ ਜੀ ਆਪਣੇ ਚਰਨਾਂ ਦੇ ਵਿੱਚ ਨਿਵਾਸ, ਬਖਸ਼ਿਸ਼ ਕਰੋ। ਜਿੰਨਾ ਮਾਣ ਸਤਿਕਾਰ ਸਰਦਾਰ ਮਨਮੀਤ ਸਿੰਘ ਦੇ ਗਏ ਤੋਂ ਬਾਅਦ 'ਚ ਵੀ ਤੁਸੀਂ ਸਾਨੂੰ ਦੇ ਰਹੇ ਹੋ, ਅਸੀਂ ਸਾਰਾ ਹੀ ਪਰਿਵਾਰ ਦੋਨੋਂ ਹੱਥ ਜੋੜ ਕੇ ਤੁਹਾਡੇ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਕਿੰਨੇ ਕੁ ਹਜ਼ਾਰ ਲੋਕਾਂ ਦਾ, ਲੱਖਾਂ ਲੋਕਾਂ ਦਾ ਸ਼ੁਕਰ ਕਰਾਂ। ਮੇਰੇ ਸਾਹਮਣੇ ਕਿੰਨੇ ਮਹਾਨ ਵਿਅਕਤੀ ਬੈਠੇ ਆ, ਮੈਂ ਹੁਣ ਸਾਰਿਆਂ ਦਾ ਨਾਂ ਲੈਣ ਲੱਗਾ ਅਤੇ ਬਹੁਤ ਟਾਈਮ ਮੈਂ ਅੱਗੇ ਹੀ, ਅਸੀਂ ਬੜੇ ਤੁਹਾਡੇ ਕੋਲੋਂ ਖੇਮਾ ਦੇ ਜਾਜ ਕੰਮ ਮਾਫ਼ੀ ਮੰਗਦੇ ਹਾਂ ਕਿ ਸਾਡੇ ਕਰਕੇ ਰਹਿ ਰਸਤਾ ਪਾਠ ਜਿਹੜਾ ਉਹ ਅੱਜ ਲੇਟ ਹੋਇਆ। ਮੈਨੂੰ ਬੋਲਣ, ਮੇਰੇ ਬੋਲਣ ਨਾਲੋਂ ਸੱਚੀ ਸ਼ਰਧਾਂਜਲੀ ਇਹੀ ਹੋਵੇਗੀ ਮਨਵੀਰ ਸਿੰਘ ਨੂੰ ਕਿ ਆਪਾਂ ਜਿੰਨੀ ਛੇਤੀ ਰਹਿ ਰਸਤਾ ਪਾਠ ਸ਼ੁਰੂ ਕਰ ਸਕੀਏ ਉਹ ਬੈਟਰ ਹੋਊਗਾ।
ਅਤੇ ਮੇਰਾ ਖਿਆਲ ਜੇ ਮੈਂ ਜ਼ਿਆਦਾ ਟਾਈਮ ਲਿਆ ਤਾਂ ਉਹਨੇ ਵੀ ਕਹਿਣਾ ਕਿ ਡੈਡੀ ਜੀ ਰਹਿਣਾ ਸੰਜੂਰੀ ਆ ਤੁਸੀਂ ਤਾਂ ਬਾਅਦ 'ਚ ਜੋ ਹੈ ਸਟੇਜ 'ਤੇ ਬੋਲ ਲਿਓ। ਪਰ ਮੈਂ ਫਿਰ ਵੀ ਬਹੁਤ ਥੋੜ੍ਹੇ ਸ਼ਬਦਾਂ ਦੇ ਵਿੱਚ ਓਨਰੇਬਲ ਜਿਮ ਪ੍ਰਿੰਟਸ, ਓਨਰੇਬਲ ਟੇਮ ਉੱਪਲ, ਸਰਦਾਰ ਦਰਸ਼ਨ ਸਿੰਘ ਜੀ ਕੰਮ ਇੱਥੇ ਬੈਠੇ ਆ, ਆਪਣੇ MLA ਸਾਹਿਬ NDP ਦੇ ਬੈਠੇ ਆ, ਕਿੰਨੇ ਹੀ ਸੰਗਤਾਂ ਸਾਰੇ ਸਬਸਕ੍ਰਾਈਬਰ ਔਫਕੋਰਸ ਉਹ ਵੀ ਇੱਥੇ ਆ ਕੇ ਬੈਠੇ ਆ, ਜਿੰਨੇ ਵੀ ਅਲਬਰਟਾ ਸਰਕਾਰ, ਫੈਡਰਲ ਸਰਕਾਰ, ਜਿੰਨੇ ਵੀ ਬਜ਼ੁਰਗਾਂ ਨੇ, ਬੱਚਿਆਂ ਨੇ ਜਿਹੜੀਆਂ ਅਰਦਾਸਾਂ ਕੀਤੀਆਂ ਆ, ਮੈਂ ਹਮੇਸ਼ਾ ਲਈ ਉਹਨਾਂ ਦਾ ਰਿਣੀ ਰਵਾਂਗਾ। ਇੱਕ ਕਹਿਣਾ ਤਾਂ ਨਹੀਂ ਚਾਹੁੰਦਾ, ਮੈਂ ਅਰਦਾਸ ਬੇਨਤੀ ਜ਼ਰੂਰ ਕਰਦਾ ਸਰਬੱਤ ਸੰਗਤ ਨੂੰ ਹੀ ਵੀ ਚਲੋ ਕਾਕਾ ਮਨਵੀਰ ਸਿੰਘ ਦੇ ਕੋਲੋਂ ਗਾਹੇ ਬਜਾਹੇ ਜਾਣੇ ਜਾਣ ਜਾਣੇ ਕਈਆਂ ਦਾ ਮਨ ਦੁਖੀ ਹੋਇਆ ਹੋਊਗਾ, ਅਤੇ ਮੈਂ ਉਹਨਾਂ ਨੂੰ ਵੀ ਸਾਰਿਆਂ ਨੂੰ ਮਹਾਰਾਜ ਅੱਗੇ ਅਰਦਾਸ ਕਰਦਾ ਅਤੇ ਉਹਨਾਂ ਨੂੰ ਇਹ ਰੀਅਲਾਈਜ਼ ਕਰਾਉਣਾ ਚਾਹੁੰਦਾ ਕਿ ਉਹਦੀ ਕੋਈ ਇੰਟੈਂਸ਼ਨ ਨਹੀਂ ਸੀ ਵੀ ਕਿਸੇ ਦਾ ਮਨ ਦੁਖੀ ਕਰੇ। ਪਰ ਫਿਰ ਵੀ ਜੇ ਕਿਸੇ ਦਾ ਕੋਈ ਮਨ ਦੁਖੀ ਹੋ ਗਿਆ ਤਾਂ ਅਸੀਂ ਦੋਨੋਂ ਹੱਥ ਜੋੜ ਕੇ ਜ਼ਰੂਰ ਮੁਆਫ਼ੀ ਮੰਗਦੇ ਹਾਂ ਅਤੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਰੱਬ ਸਮਤ ਬਖਸ਼ੇ। ਅਤੇ ਇੱਕ ਸੱਚੀ ਸ਼ਰਧਾਂਜਲੀ ਜੇ ਦੇਣੀ ਦੇਣੀ ਹੈ ਨਾ ਤਾਂ ਇਹ ਜ਼ਰੂਰ, ਦੇਖੋ ਇਹ ਮੇਰਾ ਬੱਚਾ ਨਹੀਂ ਸਾਰਿਆਂ ਦਾ ਹੀ ਆ, ਪਰ ਗਾਂਹ ਵੀ ਜਿਹੜੇ ਬੱਚੇ ਆਉਣ ਨਾ, ਭਾਵੇਂ ਉਹ ਸਿਆਸਤ ਵਿੱਚ ਆਉਣ, ਭਾਵੇਂ ਉਹ ਚੰਗੀ ਪੜ੍ਹਾਈ ਵਿੱਚ ਆਉਣ, ਰੱਬ ਦਾ ਵਾਸਤਾ ਜੇ ਉਹਨਾਂ ਦੀ ਸਪੋਰਟ ਕਰੇ। ਜੇ ਤੁਸੀਂ ਸਪੋਰਟ ਹੀ ਨਾ ਕਰ ਸਕਦੇ ਤਾਂ ਘੱਟੋ ਘੱਟ ਉਹਨਾਂ ਦੀ ਹੀ ਬਰਖਿਲਾਫੀ ਨਾ ਕਰਿਓ, ਉਹਨਾਂ ਦੀ ਸਪੋਰਟ ਕਰਿਓ। ਇਹ ਕੌਮ ਦੇ ਹੀਰਿਆਂ ਦਾ ਦਿਲ ਬੜਾ ਨਾਜ਼ੁਕ ਹੁੰਦਾ ਆ ਔਰ ਬੜਾ ਸਾਫ਼ ਹੁੰਦਾ ਆ, ਤੁਹਾਨੂੰ ਨਹੀਂ ਪਤਾ ਲੱਗਦਾ ਕਿ ਮੈਂ ਕਿੰਨਾ ਪਾਪ ਕਰ ਰਿਹਾ, ਓਨੈਸਟਲੀ ਜਾਣਿਓ। ਤੁਹਾਡੀ ਇੱਕ ਨਿੱਕੀ ਜਿਹੀ ਗੱਲ ਜਿਹੜੀ ਆ ਇਹਨਾਂ ਨੇ ਇੰਨੀ ਸੀਰੀਅਸ ਲੈ ਲੈਣੀ ਆ ਕਿ ਇਹਨਾਂ ਨੂੰ ਬਹੁਤ ਸੀਰੀਅਸ ਲੱਗਦੀ, ਕਿਉਂਕਿ ਇਹਨਾਂ ਦਾ ਦਿਲ ਬੜਾ ਸੁੱਚਾ ਸਾਫ਼ ਹੁੰਦਾ ਆ। ਮੈਂ ਦੋਨੋਂ ਹੱਥ ਜੋੜ ਕੇ ਆਪਣੇ ਵੱਲੋਂ, ਸਪੈਸ਼ਲੀ ਸਰਦਾਰ ਮਨਵੀਰ ਸਿੰਘ ਦੀ ਵਾਈਸ ਨਮਰਤਾ ਵੱਲੋਂ, ਉਹਨਾਂ ਦੇ ਪੇਰੈਂਟਸ ਵੱਲੋਂ, ਅਸੀਂ ਸਾਰੇ ਦੋਨੋਂ ਹੱਥ ਜੋੜ ਕੇ ਤੁਹਾਡਾ ਬਹੁਤ ਬਹੁਤ ਕਰੋੜਾਂ ਕਰੋੜਾਂ ਲੱਖਾਂ ਲੱਖਾਂ ਧੰਨਵਾਦ ਕਰਦੇ ਹੋਏ ਆਪ ਜੀ ਕੋਲੋਂ ਖਿਮਾ ਦੇ ਜਾ ਚੁੱਕੇ ਹਾਂ। ਅਸੀਂ ਕੋਈ ਤੁਹਾਡੀ ਸੇਵਾ ਨਾ ਕਰ ਸਕੇ ਹੋਈਏ, ਅਸੀਂ ਕਿਸੇ ਦਾ ਫੋਨ ਨਾ ਰਿਟਰਨ ਕਰ ਸਕੇ ਹੋਈਏ, ਮੈਂ ਕਿਸੇ ਨੂੰ ਪੂਰੀ ਟੈਨਸ਼ਨ ਨਾ ਦੇ ਸਕਦਾ ਹੋਵਾਂ, ਅਤੇ ਮੈਂ ਸਾਰਿਆਂ ਕੋਲ ਦੋਨੋਂ ਹੱਥ ਜੋੜ ਕੇ ਮੁਆਫ਼ੀ ਮੰਗਦਾ। ਇੱਕੋ ਹੀ ਅਰਦਾਸ ਆ, ਅੱਜ ਵੀ ਕਰਿਓ ਅਤੇ ਜੇ ਤੁਹਾਡੇ ਕੋਲ ਮੌਕਾ ਮਿਲਿਆ ਗਾਂਹ ਵੀ ਕਰਦੇ ਰਹੋ। ਹੇ ਕਾਰਪੁਰਖ ਸੱਚੇ ਪਾਤਸ਼ਾਹ, ਇਹ ਤੇਰੀ ਮਾਨਤ ਸੀ, ਤੁਸੀਂ ਲੈ ਗਏ ਆ, ਸ਼ੁਕਰਿਆ। ਪਰ ਇੱਕੋ ਮੇਰੀ ਅਰਦਾਸ ਹੈ ਸੱਚੇ ਪਾਤਸ਼ਾਹ, ਜੇ ਲੈ ਹੀ ਗਏ ਆ ਨਾ, ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਓ ਅਤੇ ਸਾਨੂੰ ਭੋਲਾ ਕਰਦਾ ਭਾਈ ਟੀਕਾ ਹਾਸਾ।